ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਆ ਤੁਹਾਡਾ? ਸੋਨੀ ਜੀ, ਤੁਹਾਡੀ ਕੀ ਸਮੱਸਿਆ ਸੀ? ਸਾਹ ਦੀ ਪ੍ਰੋਬਲਮ ਸੀ। ਇਹ ਕਿੰਨੇ ਸਾਲ ਪਹਿਲਾਂ ਸ਼ੁਰੂ ਹੋ ਗਈ ਸੀ? 7-8 ਸਾਲ ਤੋਂ ਸੀ। 7-8 ਸਾਲ ਸਾਹ ਦੀ ਸਮੱਸਿਆ ਤੋਂ ਤੁਸੀਂ ਪੀੜਤ ਰਹੇ ਹਨ। ਹਾਂਜੀ। ਫਿਰ ਇਲਾਜ ਕਿੰਨਾ ਕੁ ਕਰਵਾਇਆ? ਇਲਾਜ ਬਹੁਤ ਕਰਾਇਆ ਮੈਂ, ਆਰਾਮ ਨਹੀਂ ਆਇਆ। ਡਾਕਟਰ ਨੇ ਪੰਪ ਲਾਉਣ ਨੂੰ ਕਹਿਤਾ ਸੀ। ਹਾਂਜੀ। ਹਾਂਜੀ, ਫਿਰ ਮੈਂ ਡਾਕਟਰ ਸ਼ਾਰਦਾ ਦਾ ਪਤਾ ਲੱਗਿਆ। ਡਾਕਟਰ ਸ਼ਾਰਦਾ ਦਵਾਈ ਖਾਧੀ, 2-3 ਮਹੀਨੇ ਨੂੰ ਫਰਕ ਪਿਆ ਗਿਆ। ਇਹ ਜਿਹੜਾ ਪੰਪ ਕਿੰਨੇ ਦਿਨਾਂ 'ਚ ਛੁੱਟ ਗਿਆ ਸੀ ਤੁਹਾਡਾ? ਇਹ ਮੇਰਾ 15 ਦਿਨਾਂ ਸੁੱਕ ਗਿਆ ਸੀ। 15 ਦਿਨਾਂ 'ਚ ਪੰਪ ਬੰਦ ਕਰਕੇ ਫਿਰ ਟੋਟਲ ਇਲਾਜ ਕਿੰਨੀ ਦੇਰ ਚੱਲਿਆ? ਟੋਟਲ 2-3 ਮਹੀਨੇ ਖਾਧੀ ਦਵਾਈ, ਵਧੀਆ ਮੈਨੂੰ ਫਰਕ ਆਰਾਮ ਆ ਗਿਆ। ਹੁਣ ਤੁਸੀਂ ਜਮਾਂ ਹੀ ਸੀ? ਹਾਂਜੀ, ਮੈਨੂੰ ਵਧੀਆ। ਪੰਪ ਬੰਦ ਆ? ਹਾਂਜੀ। ਦਵਾਈ ਚੱਲਦੀ ਹੈ ਕਿ ਬੰਦ ਆ? ਹਾਂਜੀ, ਦਵਾਈ ਬੰਦ। ਦਵਾਈ ਬੰਦ ਆ? ਠੀਕ ਹੋ ਗਏ ਤੁਸੀਂ? ਹਾਂਜੀ।